ਲੈ ਦੇਖ ਲੈ ਫਿਰ ਅਗਲਾ ਕਹਿਦਾ ਹੁੰਦਾ ਰਾਚੇ ਕਹੀ ਪਈ ਆ ਰਾਚੇ ਮਸਾਲਾ ਨਾ ਇੱਧਰ ਵੀ ਘਰ ਵਸਦਾ ਹੋਣਾ ਕਿਸੇ ਦਾ ਇੱਧਰ ਡਾਕਖਾਨਾ ਹੈ ਮਾੜਾ ਗਵੰਡੀ ਵੀ ਮਾਰ ਲਾਂਦਾ ਭੋਲੇ ਬੇ ਆ ਜਾ ਜਾ ਮੈਂ ਤੈਨੂੰ ਡਿੱਕਣ ਲੱਗ ਰਹੀ ਆ ਮੈਨੂੰ ਡਿੱਕਣ ਲੱਗ ਰਹੀ ਕੀ ਗੱਲ ਸੇਵੀਆਂ ਬਣਾ ਰੱਖੀਆਂ ਨੇ ਮੈਂ ਤਾਂ ਹੁਣ ਸਰ ਗਵੰਡੀਆਂ ਨਾਲ ਲੜਨ ਲੱਗ ਜਾਣਾ ਹੋਰ ਤੈਨੂੰ ਕੋਈ ਕੰਮ ਨਹੀਂ ਆਏਗਾ ਫਿਰ ਉਹਨਾਂ ਨੂੰ ਅਕਲ ਚਾਹੀਦੀ ਆ ਲਿਖ ਲੈ ਰਾਜ ਤਾਂ ਕਹੀ ਪਈ ਆ ਬਾਰ ਚ ਰਾਜ ਉੱਥੇ ਮਸਾਲਾ ਲਾ ਰੱਖਿਆ ਉਰੇ ਕੋਈ ਘਰ ਨਹੀਂ ਵਸਦਾ ਹੈਗਾ ਵੇ ਉਹਨਾਂ ਦਾ ਤੂੰ ਨਹੀਂ ਕਹਿਣ ਤੂੰ ਨਹੀਂ ਕਹਿਣ ਜੋਗਰੀ ਤੀ ਵੀ ਭਾਈ ਉਰੇ ਸਾਡਾ ਬਾਰ ਹੈ ਮੇਰੇ ਨਾਲ ਤਾਂ ਬਥੇਰਾ ਲੜਨ ਜਾਣਦੀ ਆ ਤੂੰ ਵੇ ਉਹਨਾਂ ਦੇ ਨਾਲ ਕਾਹਨੂੰ ਪੰਗੇ ਲੈਣਾ ਉਹ ਐਡੇ ਵੱਡੇ ਲੋਕ ਨੇ ਆਪਾਂ ਉਹਨਾਂ ਨਾਲ ਪੰਗੇ ਲੈਂਦੇ ਸੋਹਣੇ ਲੱਗਦੇ ਆ ਐਡੇ ਵੱਡੇ ਲੋਕ ਨੇ ਕਿਉਂ ਆਪਣੇ ਘਰੇ ਰੋਟੀ ਨਹੀਂ ਪੱਕਦੀ ਹੈਗੀ ਚੱਲ ਤੂੰ ਮੇਰੀ ਗੱਲ ਆ ਜਾ ਦੇ ਨਾ ਉਹ ਪਖਾਣੇ ਜੇ ਪਾ ਮੈਨੂੰ ਇਹਨਾਂ ਚਾਹ ਬਣ ਰਹੀ ਹੈ ਨਹੀਂ ਬਣਦੀ ਪਹਿਲਾਂ ਤੂੰ ਮੈਨੂੰ ਰੀਲ ਲਿਆ ਕੇ ਦੇ ਅੱਛਾ ਚਾਹ ਬਣਾਈਏ ਨਹੀਂ ਹੈਗੀ ਨਹੀਂ ਮੈਂ ਨਹੀਂ ਬਣਾਈ ਹੈਗੀ ਇਹ ਮੋਟਰ ਚੱਲ ਰਹੀ ਆ ਖੇਤ ਕੈਰਾ ਭਰਨ ਵਾਲਾ ਡਾਕਰ ਬਾਣਾ ਆਪਣੀ ਤਾਂ ਸਾਰੀ ਕਣਕ ਮਰ ਜੂਗੀ ਮੈਂ ਤਾਂ ਕਾਲੀ ਚਾਹ ਆ ਮੇਰੀ ਗੱਲ ਸੁਣ ਜੇ ਇੰਨੀ ਕਾਲੀ ਆ ਨਾ ਆਪਣੀ ਮਾਂ ਨੂੰ ਕਹਦੇ ਉਹ ਬਣਾ ਕੇ ਦੇ ਦੂੰ ਤੈਨੂੰ ਚਾਹ ਇਹ ਮਾਂ ਦੀ ਸਾਰੀ ਉਮਰੇ ਲੰਗੀ ਕੰਮ ਕਰਦੀ ਦੀ ਮਾਂ ਤਾਂ ਖੇਤ ਰੋਟੀਆਂ ਤੱਕ ਢੋਈਆਂ ਨੇ ਮਾਂ ਨੇ ਤਾਂ ਕਣਕਾਂ ਦੇ ਭਰੇ ਚੱਕੇ ਨੇ ਤੂੰ ਉਹਦੀ ਰੀਸ ਕਰੇਗੀ ਨਾ ਜੇ ਮਾਂ ਕੋਈ ਮਰ ਜੇ ਕੰਮ ਨੂੰ ਕਹਦੇ ਉਹਦੇ ਤਾਂ ਤੂੰ ਹੋ ਜੀ ਭੱਜ ਲੈਣਾ ਅੱਛਾ ਤੂੰ ਤਾਂ ਇਹ ਕਹਿੰਦੀ ਆ ਵੀ ਮਾਂ ਨੂੰ ਨੌਕਰਾਨੀ ਬਣਾ ਲੈ ਆਹੋ ਤੂੰ ਚੁੱਪ ਕਰਕੇ ਮੈਨੂੰ ਰੀਲ ਲਿਆ ਕੇ ਦੇ ਦੇ ਰੀਲ ਲਿਆ ਦੇ ਮੇਰੇ ਸਾਲੇ ਦੀ ਜਿੱਦੇ ਵੀ ਸੂਟ ਸਿਉਂਗੀ 10 ਦਿਨਾਂ ਚ ਇੱਕ ਸੂਟ ਸਿਉਂਦੀ ਐ ਨਾ ਟਾਈਮ ਤੇ ਰੋਟੀ ਨਾ ਟਾਈਮ ਤੇ ਚਾਹ ਸਾਰੇ ਟੱਬਰ ਨੂੰ ਭੁੱਖੇ ਮਾਰ ਦਾਂਦੀ ਐ ਵੇ ਤੇਰੇ ਤੇ ਇੱਕ ਕੰਜਰ ਖਾਂਦਾ ਰਹਿੰਦਾ ਪਹਿਲਾਂ ਮੈਂ 5000 ਦਾ ਸੂਟ ਲਿਆਂਦਾ ਉਹ ਸਾਰਾ ਕਾਣਾ ਪੈ ਗਈ ਉਹਦੇ ਚ ਤੇਰੇ ਤੇ ਹੀ ਗੰਦਾ ਰਹਿੰਦਾ ਮੇਰੇ ਤੇ ਦੇਖ ਮੇਰੇ ਸਾਲੇ ਦੀ ਕਹਿੰਦੀ ਸੂਟ 'ਚ ਕਾਣ ਪੈ ਗਈ ਕੀ ਗੱਲ ਮੈਂ ਨਿਓ ਗਲਤ ਪੱਟ ਦਿੱਤੀ ਹੈ ਵੀ ਬਿੰਗੀ ਬਾਗੀ ਗੰਦ ਵੇ ਤੂੰ ਮੈਨੂੰ ਰੀਲ ਲਿਆ ਕੇ ਦੇਣੀ ਆ ਕਿ ਨਹੀਂ ਲਿਆ ਕੇ ਦੇਣੀ ਤੂੰ ਐ ਕਹਦੇ ਮੈਂ ਤਾਂ ਲਿਆ ਕੇ ਨਹੀਂ ਦੇਣੀ ਗੱਲ ਖਤਮ ਇਹਦਾ ਮਤਲਬ ਤਾਂ ਤੁਹਾਡਾ ਸਾਰੀ ਪਿੰਡ ਹੀ ਜੀ ਹੈ ਪਹਿਲਾਂ ਤੇਰਾ ਬਾਪ ਪੂਰੇ ਮਿਸਤਰੀ ਲੈ ਕੇ ਆਇਆ ਤੀ ਹੈ ਕੋਰ ਤਾਪ ਤੋਂ ਨਾ ਸਿੱਧੀ ਲੱਗੇ ਕਦੇ ਕਹਦਾ ਕਰ ਇਹ ਪਾਣੀ ਚ ਨੁਕਸਾ ਕਦੇ ਕਹਦਾ ਕਰ ਇਹ ਸਿਮੈਂਟ ਚ ਨੁਕਸਾ ਵੇ ਕਿਹਾ ਤੇ ਤੈਨੂੰ ਮੈਂ ਰੀਲ ਲਿਆਉਣ ਨੂੰ ਆ ਤੂੰ ਮੇਰੇ ਮਾਪਿਆਂ ਤੱਕ ਪਹੁੰਚ ਗਿਆ ਮਾਂ ਬਾਪਾਂ ਤੱਕ ਪਹੁੰਚ ਗਿਆ ਲੈ ਫੜਾ ਕੱਟਾ ਰਾਂਦ ਲੈ ਫੜ ਪੈਸੇ ਤਾਂ ਦੇ ਦੇ ਬਾਣੀਆਂ ਕਿਹੜਾ ਫੁੱਫੜ ਲੱਗਦਾ ਹਾਂ ਵੇ ਲੈ ਫੜਾ 10 ਰੁਪਏ ਲੈ ਜਾ ਜੇ ਲੈ ਕੇ ਦੇ ਮੈਨੂੰ ਰੀਲ ਯਾ ਕੇ ਦੇ ਰਹੀ ਲੋ ਇਹੀ ਕੰਜਰਖਾਨਾ ਰਹਿ ਗਿਆ ਸਾਰਾ ਦਿਨ ਚੱਲ ਤੂੰ ਜਾ ਮੈਂ ਤੈਨੂੰ ਚਾਹ ਬਣਾ ਦਿੰਨੀ ਆ ਲਾ ਆ ਵੀ ਧੋਣ ਵਾਲੀ ਹੋ ਰਹੀ ਆ ਕੋਠੀ ਦੀ ਬੇਵਾ ਲੈ ਹਾਂ ਮਾਂ ਬਉਰਿਆ ਮੈਂ ਕੀ ਗੱਲ ਹੋ ਗਈ ਹੁਣ ਤਾਂ ਤੂੰ ਆਇਆ ਤੇ ਹੁਣੇ ਮੁੜ ਚੱਲਿਆ ਇਹ ਮਾਂ ਤੂੰ ਟੋਕ ਦਿਆ ਕਰ ਮੈਂ ਤਾਂ ਕੰਮ ਜਾ ਕੇ ਆਣਾ ਲੈ ਦੇਖ ਲਾ ਜਦੋਂ ਮਾਂ ਨੂੰ ਕਸਦਾ ਪਤੀ ਨਹੀਂ ਹੈਗਾ ਜੇ ਮਾਂ ਕੰਮ ਨੂੰ ਕਹਦੇ 10 ਵਾਰੀ ਚ ਮਸਾਖੇ ਲੱਗਦਾ ਬਹੁ ਮਾੜਾ ਜਾਂ ਕੁਛ ਕਹਦੇ ਉਹਦੇ ਮੂਰੇ ਤਾਂ ਊਰੀ ਵਾਂਗੂ ਘੂਕਦਾ ਫਿਰਦਾਗਾ ਦੇਖ ਲਾ ਪਤਾ ਨਹੀਂ ਹੁਣ ਮਿੰਟ ਚ ਵਾ ਗਿਆ ਓਹੋ ਨਹੀਂ ਕਿਉਂ ਸਰਾਣੇ ਬੋਲੀ ਜਾਨੀ ਆ ਮਸਾ ਦਾ ਅੱਖ ਲੱਗਣ ਲੱਗੀ ਦੀ ਸੋ ਜਾਣ ਦੇ ਮੈਨੂੰ ਨਾ ਰਾਤ ਨੂੰ ਕਿਹੜਾ ਤੂੰ ਜਵਾਖਾਂ ਨੂੰ ਦੁੱਧ ਦਿੰਨਾਗਾ ਵੀ ਸੋਨਾ ਨਹੀਂ ਹੈਗਾ ਵੀ ਉਹਨਾਂ ਨੂੰ ਬਰੇਈ ਜਾਂਦਾਗਾ ਸਾਰੀ ਰਾਤ ਤੂੰ ਬੈਠਾ ਹੋ ਮਾੜਾ ਜਾ ਸਾਰਾ ਦਿਨ ਤੇ ਤਾਂ ਨੀਂਦ ਨਹੀਂ ਪੂਰੀ ਹੁੰਦੀ ਹੈਗੀ ਮਾਂ ਸੁਣਦਾ ਨਹੀਂ ਖੜਾ ਹੋ ਮੈਂ ਤੈਨੂੰ ਗੱਲ ਦੱਸਣੀ ਆ ਕੋਈ ਫਿਰ ਭੁੱਲ ਜੂਗੀ ਮੈਂ ਤਾਂ ਢਿੱਡ ਨੂੰ ਫਾਰ ਆ ਜਾਂਦਾ ਨਾਲੇ ਉਹ ਪੈ ਜਾਂਦੇ ਮੈਨੂੰ ਕਿਉਂ ਬੋਲੀ ਜਾਨੀ ਆ ਉਧਰ ਪਾਵੇ ਤੂੰ ਬੈਠਾ ਤਾਂ ਹੋ ਮਾੜਾ ਜਾ ਖੜਾ ਹੋ ਫਿਰ ਸੌਂਜੀ ਸਾਰਾ ਦਿਨ ਸੌਣਤੀ ਆ ਓਹੋ ਜਿਹੜਾ ਮੇਲੇ ਦਾ ਵਿਸਾਖੀ ਦਾ ਬੁੜਾ ਨਹੀਂ ਹੈਗਾ ਹਾਂ ਕੀ ਹੋ ਗਿਆ ਉਹਨੂੰ ਉਹ ਮਰ ਗਿਆ ਉਹਦਾ ਐਤਵਾਰ ਦਾ ਭੋਗ ਆਗਾ ਫਿਰ ਤੈਂ ਕੀ ਲੈਣਾ ਤੂੰ ਓਹੋ ਲੈਣਾ ਤਾਂ ਕੀ ਆ ਉਹ ਮੈਨੂੰ ਵਿਸਾਖੀ ਦੀ ਬਹੂ ਮਿਲੀ ਤੀਗੀ ਅੱਛਾ ਹਾਂ ਮੈਨੂੰ ਕਹਿੰਦੀ ਕਹਿੰਦੀ ਭਾਈ ਮੈਨੂੰ ਕਹਿੰਦੇ ਨੇ ਉਹ ਵੀ ਮੇਲੇ ਕੇ ਵੀ ਤੁਸੀਂ ਅੱਧ ਲਾਓ ਭੋਗ ਤੇ ਨਾਲੇ ਪਹਿਲਾਂ 20 ਸਾਲ ਤਾਂ ਹੋ ਗਏ ਨਾ ਉਹਨੇ ਜ਼ਮੀਨ ਬੀਜੇ ਦੇ ਨੂੰ ਬੁੜੇ ਦੀ ਪਹਿਲਾਂ ਉਹ ਅੱਧ ਕਿਉਂ ਲਾਊਗੀ ਮੈਂ ਤਾਂ ਉਹਨੂੰ ਕਹਿਤਾ ਭਾਈ ਵਿਸਾਖੀ ਦੀ ਬਹੂ ਨੂੰ ਮੈਂ ਕਿਹਾ ਸੋਨੂੰ ਕੋਈ ਲੋੜ ਨਹੀਂ ਅੱਧ ਲਾਉਣ ਦੀ ਅਗਲੇ ਆਪੇ ਪਾਉਣਗੇ ਭੋਗ ਆਪਾਂ ਨੂੰ ਕੀ ਲੈਣਾ ਪਹਿਲਾਂ ਲੈ ਦੇਖ ਲਾ ਸਮਝੌਤਾ ਕਰਨ ਵਾਲੀ ਵਿੱਚ ਵਿਚੋਲਣਾ ਤੂੰ ਤਾਂ ਪੁੱਠੀ ਮੱਤੇ ਦਵੇਂਗੀ ਉਹਨਾਂ ਨੂੰ ਤੈਨੂੰ ਕੀ ਲੋੜ ਆ ਵਿੱਚ ਬੋਲਣ ਦੀ ਅਗਲੇ ਦੇ ਘਰ ਦਾ ਕੰਮ ਆ ਲੈ ਜੇ ਕੋਈ ਰਾਏ ਮੰਗ ਲੈ ਤੀਵੀਂ ਭਲਾ ਫਿਰ ਤਾਂ ਰਾਏ ਦੇਣੀ ਪੈਂਦੀ ਆ ਅਗਲੇ ਨੂੰ ਮਾੜਾ ਮੋਟਾ ਹੁਣ ਤੂੰ ਤਾਂ ਪਹਿਲਾਂ ਮੇਰੀ ਨਹੀਂ ਸੁਣਦਾ ਹੈਗਾ ਨਾ ਨਾਲੇ ਹੋਰ ਮੇਰੀ ਗੱਲ ਸੁਣ ਬਾਰੇ ਤੋਂ ਤੈਨੂੰ ਇਹਨਾਂ ਨਾਲ ਉੱਚੀ ਉੱਚੀ ਬੋਲਦਾਗਾ ਜਦ ਮੈਂ ਬੁਲਾਉਣਾ ਹੋਵੇ ਉਦੋਂ ਤੇਰਾ ਤੰਦੂਆ ਪੈ ਜਾਂਦਾ ਉਦੋਂ ਕਰੀਆ ਸਾਰਾ ਦਿਨ ਤੇਰੀ ਨੀਂਦ ਨਹੀਂ ਉਤਰਦੀ ਹੈਗੀ ਉਹ ਪੈਣ ਦਾ ਪਤੀਲਾ ਮਰਾਵੇ ਖੜਕੇ ਬੁੜਾ ਨਾਲੇ ਉਹਦਾ ਟੱਬਰ ਮਰਨ ਵਾਲਾ ਤੂੰ ਮੈਨੂੰ ਸੋਚਣ ਦੇ ਮੇਰਾ ਕਿਉਂ ਦਿਮਾਗ ਖਾਨੀ ਆ ਤੂੰ ਤੂੰ ਤਾਂ ਕਿਸੇ ਦੀ ਗੱਲ ਕਿਸੇ ਦਾ ਲੈਣਾ ਕਿਸੇ ਦਾ ਦੇਣਾ ਤੂੰ ਤਾਂ ਮੇਰੇ ਸਿਰ ਚੜ ਜਾਣੀ ਮੇਰੇ ਨਾਲ ਲੱਗ ਜਾਣੇ ਲੜਨਾ ਬੇ ਮੈਂ ਦਿਮਾਗ ਖਾਣ ਨੂੰ ਕੀ ਮੈਂ ਦਿਮਾਗ ਖਾਂਦੀ ਫਿਰਦੀ ਆ ਨਾ ਮੇਰਾ ਦਿਮਾਗ ਹੱਲ ਰਿਹਾਗਾ ਇਹ ਹੌਲੀ ਬੋਲਿਆ ਕਰ ਹੌਲੀ ਬੋਲਿਆ ਕਰ ਤੈਨੂੰ ਪਤਾ ਮੈਂ ਦਿਲ ਦਾ ਮਰੀਜ਼ ਆ ਹੌਲੀ ਬੋਲ ਪਿਆ ਕਰ ਟੈਗ ਹੋ ਜਾਊਗਾ ਮੈਨੂੰ ਕਿਧਰੋਂ ਤੇਰੇ ਮਾਤਾ ਨਿਕਲੀ ਹੈਗੀ ਇੱਕ ਆ ਲੋਕਾਂ ਨੇ ਲਹੂ ਪੀਰ ਕੇ ਕੰਜਰਾਂ ਦੇ ਸਾਹਮਣੇ ਮਿਸਤਰੀ ਲਾ ਰੱਖਿਆ 2200 ਮਲੰਗ ਨੂੰ ਵਾੜਦੇ ਨੇ ਕਦੇ ਕੋਈ ਚਾਰ ਕੁਚਰ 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 ਕਦੇ ਕੋਈ ਗੱਲ ਵੀ ਨਹੀਂ ਸੁਣਦੇ ਨੇ ਪਲੇਗ ਦੇ ਜਾਣੇ ਚੱਲ ਕਰ ਪਹੁੰਚ ਰੇ ਤੂੰ ਵੀ ਉਸੇ ਨਾਲ ਦੀਆਂ ਲੜੀ ਜੰਨੀਆਂ ਸਾਰੇ ਦਿਨ ਚੰਗਾ ਪੈ ਜਾਣ ਦੇ ਮੈਨੂੰ ਮੈਨੂੰ ਤਾਂ ਲੱਗਦਾ ਕੰਜਰ ਡਰਮਾ ਡੋਲ ਖਾਂਦੇ ਨੇ ਪਤਾ ਨਹੀਂ ਭੁੱਕੀ ਖਾਂਦੇ ਨੇ ਕਬੀਜ ਕਿਵੇਂ ਬੋਲਦੇ ਨੇ ਤੈਂ ਕਿਸੇ ਤੋਂ ਕੀ ਲੈਣਾ ਆਹੋ ਮਿਲ ਗਈ ਰੀਲ ਲੈ ਮਿਲ ਗਈ
डेढ़ घंटा लग गया पूरा, सारी दुकान पट्टी पता नहीं कहे जे रंग बिरंगे सूट ल्यांदी है। ब्याह ते रील मिलदी नहीं, दे किन्ना फर्क है पिक्की पई है। मैनू नहीं पता हैगा जही जी मिली मैं लियाया, मैं दस जैन मार्केट च गया थी, पिंड च छोटी जी दुकान है, अगले ने जही जी मिली मैं लियाया। आहो तैं कड़ा मैनू सूट लिया के दिता, सूट तो मेरे पेक्या ने दिता, हुण रीला भी ओही लिया के दिया करनगे। तैं तां आपदा गीला पीणी पाणा, तैं तां बस सारा दिन यही नगोचां कढ़णियां ने। पता नहीं मेरे सालें दी जिद्दे जम्मी थी उद्दे कोई काऊ मरिया थी, जिवें काऊ मरे तो काऊ नहीं रौला पांदे हुंदे, अहीं कामा रौली पा के रखदी है। चाह दी गुट बणी कि ना, चक चाह पी ला, तैनूं तां मैं कामा रौली ओह दिखदी आ, आ लिया के मत्थे मारी, दस हुण मैं की करां। इह चाह है नीरा पाणी बण रिहा। फिर जो तू गया थी उत्थे मैं चाह बनाती है जी, चाह बनाती है। इन्ना डेढ़ घंटा लग गया उत्थे, खेत मोटर चलण लग रही है, तैनूं कड़ा कणक दी सोच है। चल ठीक है, चाह पी ला, चुप करके हुण आपदा। मैं किसे जिहड़ा कीला रमण लग रहा ना, इह तां मेरे याद ए रहूगा जदों पीला हो गया सारा कीला ना, याद ए रहूगा भी इह ओह कीला है जिद्दे तैं सूट सिवाए थी। ਆਹੋ ਤੈਂ ਕਿਹੜਾ ਲਿਆ ਕੇ ਦੇਣੇ ਨੇ, ਜੇ ਤਾਂ ਤੂੰ ਲਿਆ ਕੇ ਦਵੇਂ ਫਿਰ ਤਾਂ ਤੈਨੂੰ ਪਤਾ ਲੱਗੇ ਵੀ ਹਾਂ ਕਿ ਲੈ ਕਹਿੰਦੀ ਲੈ ਕੇ ਦੇਣੇ ਨੇ ਨਾ, ਹੋਰ ਕੌਣ ਦਵਾਂਦਾ ਸੂਟ ਆ। ਚਾਹ ਪੀ ਲਾ, ਤਾਂ ਮੇਰੇ ਸਾਲੇ ਦੀ ਸੂਟ ਲੈਣ ਵਗ ਜੂਗੀ, ਉੱਥੇ ਅੰਗਰੇਜ਼ੀ ਲੱਗ ਜੂ ਬੋਲਣਾ, ਜੇ ਵਾਲਾ ਨਹੀਂ ਜੇ ਵਾਲਾ, ਜੇ ਵਾਲਾ ਨਹੀਂ ਜੇ ਵਾਲਾ ਸੂਟ ਕਰਦਾ ਹੈ, ਮੇਰੇ ਸਾਲਾ ਨਹੀਂ ਅੰਗਰੇਜ਼ੀ ਬੋਲਦੀ ਹੈ, ਘਰੇ ਆ ਕੇ ਗੋਹੇ ਵਾਲੇ ਹੱਥਾਂ ਵਾਲੇ ਲੱਡੂ ਖਾ ਗਈ। ਚਾਹ ਪੀਣ ਦਾ ਵੀ ਨਹੀਂ ਸਵਾਦ ਆਇਆ। ਆ ਦੇਖ ਲੈ ਭੋਲੇ ਦੀ ਜਮਾਂ ਇੱਜ਼ਤ ਨਹੀਂ ਕਰਦੀ ਬਹੂ, ਕਿਵੇਂ ਬੋਲਦੀ ਆ ਚਾਵਰ ਚਾਵਰ। ਆਹੋ ਚਾਵਰ ਚਾਵਰ ਤਾਂ ਉਹਨੇ ਬੋਲਣੀ ਆ, ਜਦੋਂ ਪਾਣੀ ਬਾਰ ਕੇ ਉਹਨੂੰ ਝੂਠਾ ਪਲਿਆਉਂਦੀ ਤੂੰ, ਉਹਨੂੰ ਤਾਂ ਜਾਣੀ ਆ ਤੇਰੇ ਦੇ, ਤੇਰੇ ਵਾਲੀ ਪਾਹ ਲੱਗ ਗਿਆ, ਤੂੰ ਕਿਹੜਾ ਮੈਨੂੰ ਸਿੱਧਾ ਬੋਲਦੀ ਆ। ਬਸ ਕਰਿਆ ਕਰ, ਬਸ ਕਰਿਆ ਕਰ, ਤੂੰ ਤਾਂ ਸਾਰਾ ਦਿਨ ਬਸ ਮੇਰੇ ਕਣੀ ਰਿਹਾ ਕਰਨੀ ਗਾ, ਤੇਰੀ ਤਾਂ ਪਾਉਂ ਵਰਗੀ ਅੱਖ ਹੀ ਕੰਜਰ, ਮੇਰੇ ਕਣੀ ਇੰਨੀ ਝਾਕੀ ਜਾਂਦਾ ਸਾਰਾ ਦਿਨ, ਵੇ ਕੀ ਕਰਦੀ ਆ, ਕੀ ਬੋਲਦੀ ਆ, ਕੀ ਨਾ ਬੋਲਦੀ ਆ। ਚੱਲ ਚੰਗਾ ਠੀਕ ਆ, ਲੱਗਿਆ ਪਕਾਈ ਕਰਨ। ਬੇ ਬੋਲੇ ਹਾਂ ਪਿਓਰੇ ਆ, ਵਿਆਹ ਚੂਹਾ ਛੱਡ ਕੇ ਭੱਜ ਕੇ ਜਾ ਕੇ ਲੈ ਮਾਂ, ਮੈਂ ਤਾਂ ਇਸੇ ਕੰਮਾਂ 'ਤੇ ਰਹਿ ਗਿਆ, ਜੇ ਉਹ ਕਹਿੰਦੀ ਰੀ ਲਿਆ ਕੇ ਦੇ, ਤੂੰ ਕਹਿੰਦੀ ਚੂਹਾ ਛੱਡ ਗਿਆ, ਐਂ ਕਿਧਰੇ ਨਹੀਂ ਸੱਤਰ ਮਣੀ ਪੈਂਦੀ ਕਣਕ, ਖੇਤਾਂ ਮੋਟਰ ਚੱਲਣ ਲੱਗ ਰਹੀ ਹੈ। ਜਦ ਬਹੁ ਨੇ ਰੀਲ ਮੰਗਾਈ ਤੇ ਉਦੋਂ ਤੂੰ ਡੱਕ ਗੱਡੀ ਮੰਗੋਗੇ, ਅੱਜ ਕੱਲ੍ਹ ਪੁੱਠਾ ਮੁੜ ਕੇ ਮੈਨੂੰ ਚੱਕਿਆ ਹੈਗਾ ਨਾ, ਹੁਣ ਮੈਂ ਚੂਹੇ ਨੂੰ ਕਹਿੰਦਾ ਫਿਰ ਕੀ ਹੋ ਗਿਆ। ਇਹ ਮਾਂ ਉਦੋਂ ਚਾਹ ਨਹੀਂ ਬਣੀ ਤੀ, ਮਾਂ ਕੱਟਦਾ ਨਰਾਂ ਦਾ ਕਿਸੇ, ਕਿਉਂ ਲੜੀ ਜਾਂਦੀ ਹੈ ਜਵਾਕਰ ਵਾਲੇ ਨੂੰ ਰੁਮਾਲਣ ਦੇ ਕਣਕ। ਹੋਰ ਬਾਪੂ ਇਹਨਾਂ ਦਾ ਪਤੀ ਨਹੀਂ ਹੈਗਾ, ਫਿਰ ਕਿਧਰੇ ਨਹੀਂ ਸੱਤਰ ਮਣੀ ਪੈਂਦੀ ਜੇ ਇਹੀ ਜਿਹੀਆਂ ਗੱਲਾਂ ਕਰੀ ਜਾਂਦੀਆਂ ਨੇ, ਤਾਂ ਉਹ ਕਹਿੰਦੀ ਆਹ ਲਿਆ ਦੇ, ਉਹ ਕਹਿੰਦੀ ਆਹ ਲਿਆ ਦੇ। ਵੇ ਕੰਜਰਾ, ਜਦੋਂ ਨੂੰ ਮੁੜ ਕੇ ਆਵੇਂਗਾ ਦੁਬਾਰੇ ਨਾ, ਇੱਕ ਚੂਹਾ ਹੋਰ ਫਸ ਜੂਗਾ, ਆਹ ਸੱਡੇ ਭੱਜ ਕੇ ਜਾ ਕੇ। ਬੜੇ ਖਾਧੇ ਬਾਪੂ ਇਹਨਾਂ ਨੇ ਤਾਂ। ਉਹ ਕੋਈ ਨਾ ਤੂੰ ਵਗ ਜਾਏ ਤਾਂ ਹੀ ਬੋਲਦੇ ਰਹਿਣੀਆਂ। ਨਾ ਉਹੀ ਵਗ ਜਾ, ਤਾਂ ਚੌੜਾ ਹੋ ਕੇ ਕਹਿੰਦਾ, ਤੈਨੂੰ ਪਤਾ ਸਾਰੇ ਕਦੇ ਕੱਪੜੇ ਨੂੰ ਟੁੱਕ ਦਿੰਦੇ ਨੇ ਚੂਹੀਆਂ, ਕਦੇ ਕਾਸੇ ਨੂੰ ਟੁੱਕ ਦਿੰਦੀਆਂ ਨੇ। ਮੈਂ ਬਾਪੂ ਵਿਚਾਲੇ ਫਸ ਗਿਆ, ਜੇ ਉਹਦੀ ਨੀ ਮੰਨਦਾ ਉਹ ਕਲੇਸ ਕਰਦੀ ਹੈ, ਇਹਦੀ ਨੀ ਮੰਨਦਾ ਇਹ ਕਲੇਸ ਕਰਦੀ ਹੈ, ਬੋਲ ਦੱਸ ਕਿੱਧਰ ਜਾਵਾਂ। ਬੇ ਪਰਾਂ ਛੱਡਿਆ ਕਿਤੇ ਉਰੀ ਛੱਡਿਆ ਮੈਂ ਬਾਹਰ ਕੋਲੇ, ਮੈਨੂੰ ਸੋ ਜਾਣ ਦੇ, ਹੁਣ ਕਿਉਂ ਸਰਾਣੇ ਲੱਗ ਰਿਹਾ ਬੋਲਣਾ। ਬੇ ਤੇਰੇ ਕਿਹੜਾ ਕੰਨ ਡੁੱਲਦੇ ਨੇ, ਤੈਂ ਉਦੋਂ ਤਾਂ ਪਾ ਲੇ ਮਿੰਟ ਕਾੜੀ ਖੁੰਡਾ ਤੇ ਵਗ ਜਾ, ਲੱਤੋਂ ਨੀ ਕੋਟੀ ਜੀ ਪਰਾਂ। ਤੂੰ ਗਾਹਾਂ ਛੱਡ ਬਈ ਚੂਹਾ, ਕਦੇ ਤੇਰੀ ਮਾਂ ਛੱਡ ਜਾਏਗਾ ਤੂੰ ਛੱਡ ਜਾਣਾ ਗਾਹਾਂ, ਥਾਂ ਥੋੜਾ ਪਿਆ ਉਧਰ। ਉਹ ਪਰਾਂ ਛੱਡਿਆ ਨਾ ਯਾਰ, ਤੈਂ ਗਾਹਾਂ ਛੱਡਾ ਥੋੜਾ ਖੁੱਲਾ ਥਾਂ ਪਿਆ ਉਧਰ, ਲਾਚੀਆਂ ਦਾ ਬਾਗ ਲਾ ਰੱਖਿਆ ਵੀ ਤੇਰੇ ਉੱਥੇ ਵੜ ਜੂਗਾ। ਲਾਚੀ ਤੇਰੇ ਲਾਚੀ ਦਾ ਬਾਗ ਲੱਗਾ ਹੋਇਆ, ਤੂੰ ਉੱਥੇ ਛੱਡਿਆ ਆਪਦਾ ਉਧਰ। ਹਾਂ ਹਾਂ ਕੋਈ ਨਾ ਬਾਈ, ਕੋਈ ਨਹੀਂ ਠੀਕ ਆ। ਉਹ ਕੀ ਕਰਦਾ ਬਾਈ? ਚੂਹਾ ਜਿਹਾ ਛੱਡਦਾ ਦੀ। ਉਹ ਚੂਹਾ ਬਾਈ ਅੱਗੇ ਛੱਡ, ਫਿਰ ਉਹਦੇ ਚੂਹਾ ਛੱਡੇਗਾ, ਇਹ ਸਾਡੇ ਵਾੜੇਗਾ ਤੂੰ ਅੰਦਰਾ। ਗਾਹਾਂ ਛੱਡਿਆ ਨਾ ਯਾਰ, ਗਾਹਾਂ ਛੱਡਿਆ ਨਾਲੇ ਆਈ ਵਾਰ ਤੁਸੀਂ ਉਰੇ ਛੱਡ ਜਾਂਦੇ ਹੋ, ਜੇ ਸਰਪੰਚ ਦੇ ਬੁਲਾ ਲਿਆ ਫਿਰ ਵੀ ਤਾਂ ਗਾਹਾਂ ਜਾਇਆ ਕਰੇਗਾ। ਚੱਲ ਛੱਡਿਆ ਨਾ ਯਾਰ, ਘਾਬਰ ਦਾ ਕਾਹਤੋਂ ਹੈ ਤੂੰ? ਘਾਬਰਨ ਵਾਲੀ ਗੱਲ ਨਹੀਂ, ਤੂੰ ਆਈ ਵਾਰ ਉਰੇ ਛੱਡ ਕੇ ਲੰਘ ਜਾਣਾ ਵੀ, ਤੂੰ ਚਾਰ ਕਦਮ ਅੱਗੇ ਹੋ ਜਾ। ਲੈ ਉਹ ਕਹਿੰਦਾ ਸਾਡਾ ਵਾਰ ਹੈ, ਉਹ ਕਹਿੰਦਾ ਸਾਡਾ ਵਾਰ ਹੈ, ਇਹ ਤਾਂ ਨਹੀਂ ਲੋਕ ਕਣਕ ਦਾ ਖੁੱਡਰ ਮਾਣ ਦਿੰਦੇ ਭੋਲੇ, ਇਹਦਾ ਪਿੰਡ ਤੋਂ ਬਾਹਰੇ ਜਾਣਾ ਪਊਗਾ। ਚੂਹਾ ਕੀ ਹੋ ਗਿਆ ਦੱਸ, ਬਿਪਤਾ ਹੋ ਗਈ ਮੇਰੇ ਭਾਦਾ। ਲੈ ਭੋਲਾ ਹੁਣ ਤੱਕ ਨਹੀਂ ਆਇਆ, ਦੇਖਦੀ ਹਾਂ ਪਹਿਲਾਂ ਕਿਹੜਾ ਟਾਈਮ ਹੋ ਗਿਆ। ਬੇ ਭੋਲੇ ਕਿਹੜਾ ਟਾਈਮ ਹੋ ਗਿਆ ਤੈਨੂੰ ਗਏ ਨੂੰ? ਉਹ ਤਾਂ ਦੱਚ ਵੀ ਚੱਕ ਰੱਖੀ ਤੀ, ਕਹਿੰਦਾ ਮੈਂ ਕਣਕ ਰਵਾਉਣੀ ਆ, ਕਣਕ ਰਵਾਉਣੀ ਆ, ਹੁਣ 2 ਘੰਟੇ ਹੋ ਗਏ ਤੈਨੂੰ ਗਏ ਨੂੰ? ਲੈ ਕਹਿੰਦੀ 2 ਘੰਟੇ ਹੋ ਗਏ, ਕੋਈ ਪਤੰਦਰ ਚੂਹਾ ਛੱਡਣ ਵੀ ਦੇਵੇ, ਜਿੱਥੇ ਛੱਡਿਆ ਕਰਾਂ ਅੱਗ ਲੱਗਦੇ ਇਹ ਸਾਡਾ ਵਾਰ ਹੈ, ਅੱਗੇ ਜਾਇਆ ਕਰਾਂ ਇਹ ਸਾਡਾ ਵਾਰ ਹੈ। ਮੈਂ ਤਾਂ ਸਾਰਾ ਪਿੰਡ ਟੱਪ ਗਿਆ, ਉਹ ਫਿਰਨੀ ਦੇ ਬਾਹਰ ਚੂਹਾ ਛੱਡ ਕੇ ਦੱਸ ਕੇ, ਇਹ ਬਸ ਹੀ ਹੁੰਦਾ ਤੀ ਚੂਹਾ ਇਹ?
ਨਾ ਕਿਸੇ ਦੇ ਬਾਗ ਤੇ ਜ਼ਰੂਰੀ ਛੱਡਣਾ ਤੀਗਾ ਤੇ ਹੋਰ ਕਿੱਥੇ ਛੱਡਾਂ ਬੜਾ ਪੰਗਾ ਛੱਡਿਆ ਵੀ ਇਹ ਲੋਕ ਵੀ ਬਾਲੇ ਹਰਾਮੀ ਨੇ ਚੂਹੀ ਛੱਡਣ ਦੇ ਚੰਗਾ ਮੈਂ ਕੰਮ ਜਾ ਕੇ ਆਉਂਦੇ ਕਿਸੇ ਦੇ ਖੇਤ ਬਾਗ ਜੀ ਹੋਣਾ ਚੰਗਾ ਖੇਤ ਤਾਂ ਜਾਊਂਗੀ ਓਹੋ ਲੈ ਦਿਲ ਜਾ ਕਾਲੇ ਪਈ ਜਾਂਦਾ ਲੱਗਦਾ ਕਾਰਡ ਲਾ ਹੀ ਲੈਂਦੇ ਹਾਂ ਕਾਰਡ ਮੰਗਦਾ ਇਹ ਭੁੱਖੀ ਦਾ ਰਾਜ ਆ ਸੁਣਦੀ ਆਂ ਪਾਣੀ ਦਾ ਗਲਾਸ ਲਿਆਈ ਇੱਕ ਨਾ ਲੈ ਪਾਣੀ ਦਾ ਗਲਾਸ ਦੱਸ ਕੀ ਬੱਕਰੇ ਖਾਧੇ ਨੇ ਤੇਰਾ ਮੂੰਹ ਸੁੱਕਦਾ ਨਾ ਕੀ ਕਰੇਗਾ ਹੁਣ ਉਹ ਕਾਰਡ ਲਾਊਂਗਾ ਭੁੱਖੀ ਦਾ ਸਰੀਰ ਜਾ ਕੰਮੀ ਜਾਂਦਾ ਮੇਰਾ ਤਾਂ ਨਾ ਕੀ ਗੱਲ ਹਲ ਨਾਲ ਜੁੜੇਗਾ ਓਹੋ ਹੁਣ ਆਦਤ ਪੈਰੀ ਇਹਦੀ ਗੋਲੀਆਂ ਖਾਣ ਨਾਲ ਤਾਂ ਚੰਗੇ ਹੀ ਆ ਮੈਂ ਤੈਨੂੰ ਕਹਿੰਦੇ ਤੂੰ ਇਹਨੂੰ ਸੜਦੇ ਭੁੱਕੀ ਨੂੰ ਕੀ ਮੰਗਦਾ ਭੁੱਕੀ ਤੋਂ ਬਹੁ ਮੁੰਡਾ ਕਿਧਰੇ ਨੀ ਭੁੱਕੀ ਦਿੰਦੇ ਬੜੇ ਪਵੇ ਮੰਜੇ 'ਚ ਹੈਗਿਆ ਕਰੇਗਾ ਕੋਈ ਫਾਇਦਾ ਨੀ ਹੈਗਾ ਨਹੀਂ ਚੱਲ ਖਾਣ ਦੇ ਜਿੰਨਾ ਚਿਰ ਖਾਣਾ ਉਦੋਂ ਬਾਅਦ ਦਾ ਬਸ ਸਰੀਰ ਇਹ ਤਿਆਗਾਂਗੇ ਆਹੋ ਸਰੀਰ ਤਿਆਗੇਗਾ ਅੱਜ ਕੱਲ੍ਹ ਦੇ ਮੁੰਡੇ ਦਾ ਨਾ ਤੈਨੂੰ ਮੈਂ ਦੱਸਾਂਗਾ ਲੱਗੇ ਤਾਂ ਚੱਕ ਕੇ ਮੇਰੇ ਵਰਗੀ ਬੁੜਾ ਬੁੜੀ ਨੂੰ ਨਵਾ ਦਿੰਦੀ ਸੀਗੀ ਪਰਾਂ ਦੂਏ ਮੰਜੇ ਤੇ ਪਾ ਦਿੱਤੀ ਹੁਣ ਇਹਦਾ ਪਾਇਪ ਲਾ ਦਿਆ ਕਰਨਗੇ ਬਸ ਚੱਕ ਕੇ ਤੇਰੇ ਆਇਆ ਪਾਸਾ ਜਾ ਕਹਿਆ ਕਰਨਗੇ ਲੈ ਠੀਕ ਆ ਖਾਣ ਦੇ ਮੈਨੂੰ ਕਿਉਂ ਬੁੱਲੀ ਜਾਨੀ ਆ ਦੇਖ ਲੈ ਕਿਵੇਂ ਚੱਬ ਚੱਬ ਕੇ ਖਾਂਦਾ ਭੁੱਕੀ ਸਰੀ ਪਿਆ ਤੇਰਾ ਵੀ ਦੱਸ ਹਾਹਾ ਬੇ ਸੜਦੇ ਕੁਛ ਨਹੀਂ ਹੈਗਾ ਇਹਦੇ ਚ ਨਸਿਆਂ ਚ ਇਹ ਛੱਡ ਦੂੰਗਾ ਬੰਦਾ ਰਿਸ਼ਤੇਦਾਰ ਛੱਡ ਦੇ ਭੈਣ ਭਾਈ ਛੱਡ ਦੇ ਇੱਥੋਂ ਤੱਕ ਕਿ ਸਰੀਰ ਛੱਡ ਦੇ ਇਹ ਕੋਈ ਛੱਡਣ ਵਾਲੀ ਚੀਜ਼ ਆ ਲੈ ਦੇਖ ਲੈ ਕਾਹਨੂੰ ਸੁਣਦੀ ਆ ਇਹ ਇਸੇ ਤੇ ਸਾਰੀ ਤੁਰਿਆ ਫਿਰਦਾ ਮਾੜਾ ਮੋਟਾ ਬਸ ਹੁਣ ਕਿੰਨੀ ਕੁ ਖਾਵੇਂਗਾ ਡੱਫੇਗਾ ਇਹ ਇੱਕ ਵਾਰੀ ਦਾ ਅੱਖਾਂ ਨਹੀਂ ਹੁੰਦੀ ਆ ਉਸੇ ਟਾਈਮ ਟੋਕ ਕੇ ਬੈਠ ਜਾਂਦੀ ਆ ਮੈਨੂੰ ਤਾਂ ਨਸ਼ਾ ਵੀ ਨਹੀਂ ਚੰਗਾ ਵਗ ਜਾ ਅੰਦਰ ਮੈਂ ਤਾਂ ਪਾਣੀ ਦਾ ਗਲਾਸ ਹੀ ਮੰਗਾਉਣਾ ਦੀ ਵਗ ਜਾ ਖਾਣ ਦੇ ਮੈਨੂੰ ਨਾ ਇਹਦੇ ਕੰਜਰ ਦੇ ਹਲਕ 'ਚ ਫਸੇ ਵੀ ਮਾੜਾ ਮੋਟਾ ਹੱਥ ਆ ਜਾਏ ਜੇ ਰੋਜ਼ ਆਪੀ ਸੜਦੇ ਪਰਾਂ ਮੈਨੂੰ ਤਾਂ ਕੀ ਲੈਣਾ ਡੱਫੀ ਜਾ ਮਾਰ ਕੀ ਰਾਜੀ ਆ ਤੂੰ ਤਾਂ ਮੈਨੂੰ ਵੀ ਭੁੱਕੀ ਛੱਡਦੇ ਛੇਤੀ ਸਵਰਗਵਾਸੀ ਹੋ ਜੇ ਇਹ ਲੈ ਦੱਸ ਇੰਨਾ ਕਿੰਨਾ ਖਰਚਾ ਇਕੱਲੀ ਭੁੱਕੀ ਹੋ ਖਾਂਦਾ ਦਾਰੂ ਮੈਂ ਨਹੀਂ ਪੀਂਦਾ ਗੋਲੀਆਂ ਮੈਂ ਨਹੀਂ ਖਾਂਦਾ ਆਹੀ ਚੁਬੀ ਜਾਂਦੀ ਇਹਨਾਂ ਨੂੰ ਦੋ ਚਮਚੇ ਓ ਪੱਲੇ ਕੱਢ ਲਿਆ ਧਾਰ ਹਾਂ ਬਾਪੂ ਕੱਢ ਲਿਆ ਧਾਰ ਤਾਂ ਉਰੇ ਆ ਮੇਰੀ ਗੱਲ ਸੁਣਾ ਹਾਂ ਹਾਂ ਦੱਸ ਤੂੰ ਐਂ ਕਰ ਜਿਹੜੇ ਤੇਰੇ ਕੰਮ ਧੰਦੇ ਇੱਕ ਦੋ ਰਹਿੰਦੇ ਨੇ ਕਰ ਲਾ ਮੈਨੂੰ ਮੂਣ ਕੇ ਦਵਾਈ ਦਵਾ ਕੇ ਲਿਆ ਮੇਰਾ ਤਾਂ ਸਰੀਰ ਜਿਹਾ ਹੀ ਕੰਮੀ ਜਾਂਦਾ ਮੈਂ ਤਾਂ ਹੁਣ ਦੋ ਕਾਰਡ ਭੁੱਕੀ ਦੇ ਲਏ ਨੇ ਹੁਣ ਮਾੜਾ ਜਿਹਾ ਮਨ ਖੜਿਆ ਮੇਰੇ ਤਾਂ ਚੱਲ ਕੋਈ ਨਾ ਬਾਪੂ ਮੈਂ ਦੁਪਹਿਰੇ ਵਾਲੇ ਕੱਖ ਜੇ ਰਲਾ ਦਾਂ ਫਿਰ ਆਪਾਂ ਚੱਲਦੇ ਹਾਂ ਚੱਲ ਐਂ ਕਰ ਛੇਤੀ ਕਰ ਲਈ ਫਿਰ ਉੱਥੇ ਡਾਕਟਰ ਦੇ ਭੀੜ ਹੋ ਜਾਂਦੀ ਆ ਹਾਂ ਇਹ ਗੱਲ ਤਾਂ ਹੈ ਬਾਪੂ ਹਾਂ ਸੁਨੇਹਾ ਜਾ ਕੇ ਸੁਨੇਹਾ ਮੁੜੇ ਆਵਾਂਗੇ ਆਪਾਂ ਠੀਕ ਹੈ ਕੋਈ ਨਾ ਹਾਂ ਓਹੋ ਕਿੱਧਰ ਜਾ ਰਹੀ ਸੀ ਤੂੰ ਉੱਥੋਂ ਆਪ ਲਿਆ ਮੈਂ ਚਾਹ ਪਾ ਕੇ ਪਤੀਲੇ ਚੋਂ ਕੱਪੜੇ ਕੋਠੇ ਤੇ ਤਾਰ ਤੇ ਸੁੱਕਣੇ ਪਾਏ ਹੋਏ ਤੇ ਉਹ ਲਾ ਕੇ ਲਈਆਂ ਸੁੱਕਣੇ ਪਾਏ ਹੋਏ ਤਾਂ ਹੀ ਫਿਰੀ ਜਾਂਦੀ ਹੈ ਨਾਲੇ ਮੇਰੀ ਗੱਲ ਨੂੰ ਸੁਣੋ ਗਵਾਂਢੀਆਂ ਦੇ ਨਾ ਵਿਆਹ ਦਾ ਕਾਰਡ ਆਇਆ ਹੋਇਆ ਉਹ ਆਪਾਂ ਨੂੰ ਘਰੇ ਕਹਿ ਕੇ ਆਏ ਨੇ ਗਏ ਫਿਰ ਮੈਂ ਕੀ ਕਰਾਂ ਮੇਰੀ ਤਾਂ ਗੱਲ ਸੁਣ ਲਿਆ ਕਰੋ ਪਹਿਲਾਂ ਪੂਰੀ ਪਹਿਲਾਂ ਹੀ ਬੋਲਣ ਲੱਗ ਜਾਂਦੇ ਹੋ ਵੀ ਉਹ ਕਹਿ ਕੇ ਗਏ ਨੇ ਵੀ ਤੁਸੀਂ ਸਾਰਾ ਟੱਬਰ ਆਉਣਾ ਵਿਆਹ ਦੇ ਵਿੱਚ ਤੇ ਨਾਲੇ ਮੇਰੀ ਗੱਲ ਸੁਣੋ ਆ ਮੇਰੀ ਜੁੱਤੀ ਪੁਰਾਣੀ ਹੋ ਗਈ ਆਪਾਂ ਨੇ ਮੂਨ ਕੇ ਜਾਣਾ ਨਾਲ ਤਾਂ ਮੈਨੂੰ ਜੁੱਤੀ ਦਵਾ ਲਿਆਇਓ ਨਾਲੇ ਮੇਰਾ ਮੇਕਅਪ ਦਾ ਸਮਾਨ ਸਾਰਾ ਖਤਮ ਹੋਇਆ ਪਿਆ ਉਹ ਲੈ ਕੇ ਆਉਣਾ ਮੈਨੇ ਮੇਕਅਪ ਦਾ ਸਮਾਨ ਲੈ ਕੇ ਆਉਣਾ ਮੈਂ ਨਾ ਇਹਨੂੰ ਕੀ ਹੋ ਰਿਹਾ ਜੁੱਤੀ ਨੂੰ ਉੱਥੇ ਵੱਡੀ ਮੇਲਣ ਨੂੰ ਤੈਨੂੰ ਇਹ ਦੇਖੂਗਾ ਵੇ ਤਾਂ ਹੁਣ ਘਰੇ ਪਾਉਣੀ ਹੈ ਮੈਂ ਇਹ ਵਿਆਹ 'ਚ ਪਾਉਣ ਵਾਲੀ ਆ ਤੀਜੇ ਦਿਨ ਕਹਿ ਦਿੰਦੀ ਆ ਮੇਕਅਪ ਦਾ ਸਮਾਨ ਮੁੱਕ ਗਿਆ ਮੇਕਅਪ ਦਾ ਸਮਾਨ ਮੁੱਕ ਗਿਆ ਹੈ ਨਾ ਜਦੋਂ ਗੋਹਾ ਛੱਡਦੀ ਹੁੰਦੀ ਆ ਉਦੋਂ ਵੀ ਮੇਕਅਪ ਕਰਿਆ ਕਰਦੇ ਨੇ ਕਿਉਂਕਿ ਉਹਦੇ ਨਾਲ ਗੋਲ ਪੱਥੀ ਜਾਂਦੀ ਆ ਮੇਕਅਪ ਲਾ ਕੇ ਨਾ ਮੇਰੀ ਗੱਲ ਸੁਣ ਨਾ ਮੈਂ ਰੰਡੀ ਆ ਹੁਣ ਮੈਂ ਮੇਕਅਪ ਨਾ ਲਾ ਕਰੂੰਗੀ ਨਹੀਂ ਹੋਰ ਕੀ ਮੈਂ ਗੋਹਾ ਮੱਥੂੰਗੀ ਮੂੰਹ ਤੇ ਫਿਰ ਕੋਈ ਵਿਆਹ ਸ਼ਾਦੀ ਸੋਹਣਾ ਲੱਗਦਾ ਤੂੰ ਤਾਂ ਜਦੋਂ ਗੋਹਾ ਪਾਦੀ ਉਦੋਂ ਹੀ ਮੇਕਅਪ ਲਾ ਕੇ ਰੱਖਦੀ ਆ ਵੀ ਆਹੀ ਟਾਈਮ ਹੈ ਮੇਕਅਪ ਕਰਨ ਦਾ ਹੋਰ ਮੈਂ ਬੁੜੀ ਹੋ ਕੇ ਲਾਉਂਗੀ ਭੈਣ ਮਰਾਵੇ ਤੇਰਾ ਮੇਕਅਪ ਮੈਂ ਤਾਂ ਬਾਪੂ ਨੂੰ ਦਵਾਈ ਦਵਾ ਕੇ ਲਿਆਉਣੀ ਹੈ ਤੇ ਬਾਪੂ ਨੂੰ ਕੀ ਗੋਲੀ ਲੱਗੀ ਹੈ ਚੰਗਾ ਭਲਾ ਤਾਂ ਹੋਏਗਾ ਦੇਖੋ ਮੇਰੇ ਸਾਲਿਆਂ ਦੀ ਕਿਵੇਂ ਬੋਲਦੀ ਹੈ ਨਾ ਜਦੋਂ ਤੇਰਾ ਕੁਛ ਦੁਖਦਾ ਹੁੰਦਾ ਉਦੋਂ ਕਿਵੇਂ ਟਸਕਦੀ ਹੁੰਦੀ ਹੈ ਨਾ ਮੇਰੀ ਗੱਲ ਸੁਣ ਤੈਨੂੰ ਹੁਣ ਬਾਹਲੀ ਤਕਲੀਫ ਹੋਈ ਪਈ ਹੈ ਮੇਰੀ ਕਦੇ ਟਸਕਦੀ ਆ ਕਦੇ ਮੇਕਅਪ ਦੀ ਕਦੇ ਕਾਸੇ ਦੀ ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰ ਸਾਰਾ ਦਿਨ ਮੇਰੇ ਨਾਲ ਲੜਦਾ ਰਹਿੰਦਾ ਤੂੰ ਗੱਲੀ ਲੜਨ ਵਾਲੀਆਂ ਕਰਦੀਆਂ ਨਾ ਮੈਂ ਜਿੱਦਿਆਂ ਦੀ ਆਈ ਹਾਂ ਨਾ ਖਾਣ ਨੂੰ ਨਾ ਪਹਿਨਣ ਨੂੰ ਮੇਕਅਪ 'ਤੇ ਵੀ ਤੂੰ ਦੁੱਖਦਾ ਤੈਨੂੰ ਮੇਰਾ ਹੈ ਜਿੱਦਿਆਂ ਦੀ ਮੈਂ ਆਈ ਹਾਂ ਕਦੇ ਮੈਨੂੰ ਬਾਜ਼ਾਰ ਲੈ ਕੇ ਗਿਆ ਕਦੇ ਮੈਨੂੰ ਮੇਲੇ 'ਤੇ ਘੁਮਾਉਣ ਲੈ ਕੇ ਗਿਆ ਕਦੇ ਕਿਤੇ ਹੋਰ ਲੈ ਕੇ ਗਿਆ ਮੈਨੂੰ
आ देख गमांडी रोज तुरे फिरते ने। ਲੈ ਕਹਿੰਦੀ ਮੈਨੂੰ ਕਦੇ ਬਾਜ਼ਾਰ ਨਹੀਂ ਲੈ ਕੇ ਗਿਆ, ਕਹਿੰਦੀ ਗਵਾਂਢੀ ਰੋਜ਼ ਜਾਂਦੇ ਨੇ, ਜੇ ਗਵਾਂਢੀ ਰੋਜ਼ ਲੈ ਕੇ ਜਾਂਦਾ ਹੈ ਫਿਰ ਟਾਲੀ ਵਾਲੀ ਵੰਡ ਵੀ ਸਿਰੇ ਲਾਤੀ। ਤੂੰ ਤਾਂ ਇਹ ਕਹਿੰਦੀ ਮੈਨੂੰ ਰੋਜ਼ ਸਮੋਸੇ ਖਵਾ ਕੇ ਲਿਆਵੇ ਮੂਨਕ ਤੋਂ, ਮੈਨੂੰ ਐਂ ਦੱਸ ਆਪਣੇ ਘਰੇ ਕੀ ਨਹੀਂ, ਖੰਡ ਨਹੀਂ, ਗੁੜ ਨਹੀਂ, ਚਾਹ ਨਹੀਂ, ਦਾਲ ਨਹੀਂ, ਸਬਜ਼ੀ ਨਹੀਂ, ਐਂ ਤਾਂ ਦੱਸ ਦੇ ਕਾਹਦੀ ਕਮੀ ਹੈ। ਇੱਕ ਮੇਰਾ ਪਿਓ ਉਹ ਬੋਲਾ ਟੱਬਰ, ਆ ਦੇਖ ਕੇ ਦੋ ਗੱਟੇ ਗੰਢਿਆਂ ਦੇ ਮੇਰਾ ਰਿਸ਼ਤਾ ਕਰ ਗਿਆ, ਕੀ ਸੀ ਉਰੇ ਮੈਨੂੰ ਐਂ ਦੱਸੀ ਕਿੱਡਾ ਕਾ ਤੁਹਾਡਾ ਖਾਨਦਾਨ। ਆਹੋ ਆਹੋ ਮੈਂ ਜਾਣਦਾ ਤੇਰੇ ਖਾਨਦਾਨ ਨੂੰ, ਤੇਰੇ ਭਾਈ ਦੇ ਵਿਆਹ ਗਿਆ ਤੀ ਮੈਂ, ਛੋਟਾ ਸਰੀਕਾ ਕਬੀਲਾ ਡਾਲ ਦੁੱਧ ਦੇ ਕੇ ਨਹੀਂ ਗਿਆ, ਇੱਕ ਹੋਤੀ ਕੀ ਤੀ ਮੌਲੀ ਜੀ ਮੱਝਾ, ਉਹਨੂੰ ਜੂੜ ਲਾ ਲਿਆ ਕਰਨਾ, ਉਹਨੂੰ ਡਾਂਗਾਂ ਨਾਲ ਕੁੱਟੀ ਜਾਇਆ ਕਰਨਾ, ਉਹ ਪਾਈਆ ਦੁੱਧ ਦਿਆ ਕਰੇ, ਫਿਰ ਜੇ ਦੁੱਧ ਦੀ ਲੋੜ ਪਿਆ ਕਰੇ ਦੁਬਾਰੇ ਫਿਰ ਵਿਚਾਰੀ ਨੂੰ, ਜੂੜ ਲਾਇਆ ਕਰਨਾ ਡਾਂਗਾਂ ਨਾਲ ਕੁੱਟਣ ਮਰ ਜਾਇਆ ਕਰਨਾ। ਜਾਣਦਾ ਮੈਂ ਤੇਰੇ ਵੱਡੇ ਖਾਨਦਾਨ ਨੂੰ। ਆਹੋ ਮੈਂ ਵੀ ਜਾਣਦੀ ਹਾਂ, ਆ ਤੁਹਾਡੇ ਵਿਆਹ 'ਚ ਦੇ ਕੇ ਗਏ ਤੇ ਲੋਕ ਦੁੱਧ, ਆਖੇ ਸਾਡੇ ਵਿਆਹ 'ਚ ਬਹੁਤ ਦੁੱਧ ਇਕੱਠਾ ਹੋ ਗਿਆ, ਅੱਧਾ ਤਾਂ ਲੋਕ ਪਾਣੀ ਪਾ ਕੇ ਦੇ ਕੇ ਗਏ ਸੀਗੇ, ਚਾਹ ਪੀਂਦੇ ਸੀਗੇ, ਲੱਡੂ ਖਾਂਦੇ ਸੀ, ਤੁਰਦੇ ਬਣਦੇ ਸੀਗੇ। ਬੱਚਾ ਕਹਿੰਦਾ ਸਾਡੇ ਵਿਆਹ 'ਚ ਇੰਨਾ ਦੁੱਧ ਇਕੱਠਾ ਹੋ ਗਿਆ। ਲੈ ਇਹ ਚਾਹੇ ਪਾਣੀ ਵਾਲਾ ਦੁੱਧ ਲੈ ਕੇ ਆਇਆ, ਸਾਡੇ ਸਰੀਕਾ ਕਬੀਲਾ ਆ ਕੇ ਤਾਂ ਖੜਿਆ, ਤੁਹਾਡੇ ਕੌਣ ਤੀ ਮਲੰਗਾਂ ਦੇ, ਹੈਗੇ ਤੀ ਕੋਈ ਤੁਹਾਡੇ ਵਿਆਹ 'ਚ, ਗੱਲਾਂ ਮਾਰਦੀ ਹੈ ਰਾਜ, ਉਹਨਾਂ ਨੇ ਤਾਂ ਕਾਟੋ ਕੋਲੇ ਸਫੇਰ ਪਾ ਲਿਆ, ਰੋਜ਼ ਦਾ ਇਹ ਤਾਂ ਮਾੜੀ ਹੁੰਦਾ, ਤੂੰ ਐਂ ਕਰਾ ਤੂੰ ਮੁੰਡੇ ਨੂੰ ਮਾੜਾ ਮਾੜਾ ਸਮਝਾ ਦੇ ਜਾ ਕੇ, ਕਹਿੰਦੇ ਦਵਾਈ ਲੈ ਕੇ ਆਉਣੀ ਆ, ਲੇਟ ਹੋਣ ਲੱਗ ਰਿਹਾ। ਚੱਲ ਮੈਂ ਕਹਿਣੀ ਹੈਗੀ ਹੁਣ ਕੀ ਕਰੀਏ, ਉਹ ਤਾਂ ਬਹੂ ਨਾ ਜਮੀ ਨਹੀਂ ਕਲੇਸ਼ ਬੋਝਣ ਦਿੰਦੀ, ਪਤਾ ਨਹੀਂ ਕਾਲੇ ਮੂੰਹ ਵਾਲੀ ਕਹੀ ਜੀ ਆਈ ਹੈਗੀ, ਕਿਸੇ ਟਾਈਮ ਤਾਂ ਕਲੇਸ਼ ਨੂੰ ਬੋਝਣ ਦੇ, ਆਨੇ ਬਹਾਨੇ ਆਨੇ ਬਹਾਨੇ ਸਿੰਗਰੀਆਂ ਫਸਾਉਂਦੀ ਰਹਿੰਦੀ ਆ ਮੁੰਡੇ ਨਾਲ। ਚੱਲ ਮੈਂ ਕਹਿਣੀ ਹੈਗੀ ਦਵਾ ਲਿਓਗਾ ਦਵਾਈ, ਸਮਝਾ ਦੇ ਹਾਂ ਭੇਜ ਦੇ ਉਹਨੂੰ ਛੇਤੀ, ਕੋਈ ਨਾ ਕਹਿਣੀ ਆ। ਬੇ ਮੈਂ ਜਾਣਦੀ ਹਾਂ ਤੈਨੂੰ ਵੱਡੇ ਸਰੀਕੇ ਵਾਲੇ ਨੂੰ, ਦੋ ਸਿਲੰਡਰ ਮੱਚ ਗਏ ਤਾਂ ਵੀ ਪਾਈਆ ਖੋਆ ਨਿਕਲਿਆ। ਆਹੋ ਪਾਈਆ ਖੋਆ ਨਿਕਲਿਆ, ਤੈਨੂੰ ਤਾਂ ਆਹੀ ਕਾਨੂੰਨ ਛਾਂਟਣੇ ਆਉਂਦੇ ਨੇ, ਇੱਕ ਵਿਆਹ 'ਤੇ ਜਾਣ ਦਾ ਚਾਅ ਰਹਿੰਦਾ, ਜੇ ਵਿਆਹ 'ਤੇ ਇੰਨੇ ਜਾਣ ਦਾ ਚਾਅ ਹੈ ਮੇਰੇ ਸਾਲਿਆਂ ਦੀ ਢੋਲ ਵਜਾਉਣੇ ਸਿੱਖ ਲੈ, ਹੈਂ ਢੋਲ ਵਜਾਉਣ ਸਿੱਖ ਲੈ, ਚਾਰ ਪੈਸੇ ਤਾਂ ਆ ਜਾ ਕਰਨਗੇ। ਕਿਉਂ ਲੜੀ ਜਾਂਦਾ ਕਾਟੋ ਵਾਂਗ ਉਰੇ, ਉਹ ਤੇਰੇ ਬਾਪ ਨੂੰ ਦਵਾਈ ਦਵਾ ਦੇ ਪੁੱਤ, ਨਾਲੇ ਤੂੰ ਤਾਂ ਛੋਟੇ ਬਾਬੇ ਦਾ ਕਹਾ ਨਾ। ਇਹ ਮਾਂ ਦਵਾ ਲੈਣਾ, ਪੁਲਿਸ ਦੀ ਭਰਤੀ ਹੈ ਤਾਂ ਟਰਾਇਲ ਆ, ਫੌਜ ਦੀ ਭਰਤੀ ਹੈ ਤਾਂ ਟਰਾਇਲ ਆ, ਆਹ ਮੇਰੇ ਸਾਲੇ ਦੇ ਜਦੋਂ ਆਹ ਵਿਆਹ ਹੁੰਦਾ ਇਦੂ ਪਹਿਲਾਂ ਇਹਦੇ ਟਰਾਇਲ ਕਾਹਤੋਂ ਨਹੀਂ ਲਏ ਜਾਂਦੇ, ਮੈਨੂੰ ਇਸੇ ਚੀਜ਼ ਦਾ ਝੋਰਾ ਖਾ ਰਿਹਾ। ਕੋਈ ਨਾ ਪੁੱਤ ਜੇ ਵਗ ਜਾ, ਇਹਨੂੰ ਹੁਣ ਮੈਂ ਕਹਾਂ ਕਿ ਜੇ ਹੁਣ ਉਹਨੂੰ ਕਹੂੰਗੀ ਉਹ ਲੜਾਈ ਕਰੂਗੀ, ਜੇ ਵਗ ਜਾ ਮੇਰਾ ਪੁੱਤ ਦਵਾਈ ਦਵਾ ਲੈ, ਤੇਰੇ ਬਾਪ ਨੂੰ ਕਵੇਲਾ ਹੋਣ ਲੱਗ ਰਿਹਾ। ਨਾ ਬੀਬੀ ਮੈਨੂੰ ਐਂ ਦੱਸ ਪਹਿਲਾਂ, ਲੜਾਈ ਵਾਲੀ ਇਹਦੇ 'ਚ ਕਿਹੜੀ ਗੱਲ ਆ, ਮੈਂ ਸਮਾਨ ਹੀ ਮੰਗਿਆ ਇਹਦੇ ਤੋਂ, ਹੋਰ ਦੱਸ ਮੈਂ ਕੀ ਮੰਗ ਲਿਆ, ਹੁਣ ਵਿਆਹ ਨੂੰ ਉਹ ਕਹਿ ਕੇ ਗਏ ਨੇ, ਪਹਿਲਾਂ ਦੱਸ ਬਿਨਾਂ ਜੁੱਤੀ ਕੱਪੜੇ ਤੋਂ ਵਿਆਹ 'ਚ ਜਾਂਦੇ ਚੰਗੇ ਲੱਗਦੇ ਆ। ਤੇਰੇ ਕੋਲ ਤਾਂ ਕੁਛ ਨਹੀਂ ਹੈਗਾ, ਜੇ ਲਿਆ ਕੇ ਦੇ ਦਿੰਦੇ ਆ ਤਾਂ ਕਹਿੰਦੇ ਤੁਹਾਡੇ ਵਧੀਆ ਨਹੀਂ ਹੁੰਦੇ, ਜੇ ਫਿਰ ਪਾਉਂਦੀ ਆ ਤਾਂ ਕਹਿੰਦੇ ਮੇਰੇ ਕੋਲ ਹੈ ਨਹੀਂ ਗੇ। ਆਹੋ ਤੁਸੀਂ ਅਸੀਂ ਕਹਿੰਦੇ ਰਿਹਾ ਕਰੋ, ਮਾਂ ਪੁੱਤ ਨੂੰ ਹੋਰ ਤੁਹਾਨੂੰ ਕੋਈ ਕੰਮ ਨਹੀਂ, ਚੀਜ਼ ਮੰਗ ਲੈ ਜਦੀ ਮੱਚ ਜਾਂਦੇ ਨੇ, ਪਤਾ ਨਹੀਂ ਕਿਹੋ ਜਿਹੇ ਨੇ ਇਹਨਾਂ ਦਾ ਖਾਨਦਾਨ। ਤੇਰੇ ਸੂਟ ਅੱਗ ਲੱਗਦੇ ਨੇ ਕਿਧਰੇ, ਤੈਨੂੰ ਮੇਮ ਨਹੀਂ ਕੋਈ ਦੇਖਦਾ, ਮੇਮ ਨੂੰ ਅੰਦਰ ਪੈਨੇ ਉਹੀ ਪਾ ਕੇ ਵਗ ਜੀ। ਆਏ ਹਾਏ ਓਏ, ਸਰੀਰ ਜਿਹਾ ਹੁਣ ਤਾਂ ਜਮੀ ਸੱਤ ਛੱਡ ਗਿਆ, ਓਏ ਐਂ ਕਰ ਬੋਲੇ, ਓਏ ਇੱਟਾਂ ਜਿਹੀਆਂ ਖਿੰਡੀਆਂ ਪਈਆਂ ਨੇ, ਆ ਗਵਾਂਢੀਆਂ ਦੇ ਮਿਸਤਰੀ ਲੱਗ ਰਿਹਾ, ਉਹਨੂੰ ਪੁੱਛਿਆ ਉਰੇ ਕੌਲਾ ਕਢਾ ਦੇ, ਓਟ ਹੋ ਜੂਗੀ। ਉਹ ਬਾਪੂ ਇਹ ਕਿਹੜਾ ਕੱਢੂ ਆ ਮਿਸਤਰੀ ਕੌਲਾ, ਜਾਂ ਤਾਂ ਇਹਨੂੰ ਖੇਡ ਕਰਨੀ ਆਉਂਦੀ ਹੈ ਜਾਂ ਖੁਰਲੀ ਕਰਨੀ ਆਉਂਦੀ ਹੈ, ਇਹਨਾਂ ਨੇ ਪਤੰਦਰਾਂ ਨੇ ਉਹਦੇ ਕੋਠੀ ਨਾਲੇ ਹੱਥ ਜੜਾ ਤੇ ਬੋਲ। ਓਏ ਆਪਾਂ ਨੇ ਕਿਹੜਾ ਕੋਠੀ ਬਣਵਾਉਣੀ ਆ, ਕੰਧ ਕਢਾਉਣੀ ਆ ਖਿੱਚ ਦੂਗਾ, ਨਾਲੇ ਖੰਡਿਆਰ ਜਿਹਾ ਖੰਡਿਆ ਬੁਰਾ ਲੱਗਦਾ, ਕੋਈ ਰਿਸ਼ਤੇਦਾਰ ਆ ਜਾਂਦਾ, ਭੈਣ ਭਾਈ ਆ ਜਾਂਦਾ, ਤੂੰ ਐਂ ਕਰਾ ਤੂੰ ਜਾ ਕੇ ਉਹਨੂੰ ਪੁੱਛ ਕੇ ਆ। ਚੱਲ ਫਿਰ ਜਾ ਆਇਆ ਨਾ ਬਾਪੂ। ਹਾਂ ਜਾ ਵਗ ਜਾ। ਚੱਲ ਤੂੰ ਬੈਠ ਚਾਹ ਪਾਣੀ ਪੀ ਜਾਂਦੇ। ਹਾਂ ਮੈਂ ਜਾਂਦਾ ਅੰਦਰ। ਸਤਿ ਸ਼੍ਰੀ ਅਕਾਲ ਮਿਸਤਰੀ ਜੀ। ਸਤਿ ਸ਼੍ਰੀ ਅਕਾਲ ਬੇਟੇ। ਮੈਨੂੰ ਤਾਂ ਜੀ ਮੇਰੇ ਬਾਪੂ ਨੇ ਭੇਜਿਆ ਦੀ ਆਪਣਾ ਇੱਕ ਕੌਲਾ ਜਿਹਾ ਕੱਢਣਾ ਦੀ, ਹੈਗਾ ਟਾਈਮ? ਪੁੱਤ ਟਾਈਮ ਨਹੀਂ ਹੈਗਾ, ਕੋਠੀਆਂ ਛੇੜੀਆਂ ਦੋ ਤਿੰਨ। ਅੱਛਾ। ਹਾਂ ਘਰਾਸਿਓਂ ਛੇੜੀ ਆ, ਕਪੁੰਦੜ ਭੈਣੀ ਛੇੜੀ ਆ। ਅੱਛਾ। ਹਾਂ ਦੋ ਵਿਆਹ ਕੋਰੀਆਂ ਨੇ। ਅੱਛਾ। 3 ਸਾਲ ਟਾਈਮ ਨਹੀਂ ਬੇਟੇ। 3 ਸਾਲ ਟਾਈਮ ਨਹੀਂ ਹੈਗਾ। ਮੈਂ ਤੇਰੇ ਮੁੰਡੇ ਦੀਪਕ ਨੂੰ ਵੀ ਕਿਹਾ ਤੀ ਤਾਂ। ਅੱਛਾ ਮੇਰਾ ਮੁੰਡਾ ਕਹਿੰਦਾ ਫਿਰ? ਉਹ ਕਹਿੰਦਾ ਮੇਰੇ ਬਾਪੂ ਨੂੰ ਪੁੱਛ ਲਈ। ਉਹ ਤਾਂ ਗੱਲ ਠੀਕ ਆ, ਅੱਜ ਕੱਲ੍ਹ ਬਾਪਾਂ ਦੀ ਪੁੱਤਾਂ ਦੀ ਪੁੱਗਦੀ ਨਹੀਂ ਹੈਗੀ ਬੇਟੇ। ਉਹ ਤਾਂ ਗੱਲ ਠੀਕ ਆ ਆਪਣੀ। ਹਾਂ ਹਾਲ ਤੱਕ ਤਾਂ ਕਹਿਣਾ ਨਹੀਂ ਮੁੜਦਾ ਆਪਣਾ ਮੁੰਡਾ ਉਹ। ਫਿਰ ਐਂ ਕਰਿਓ ਜੀ, 3 ਸਾਲ ਤੋਂ ਬਾਅਦ ਕਿਸੇ ਨੂੰ ਹਾਂ ਨਾ ਕਰਿਓ, ਆਪਣਾ ਨੰਬਰ ਰੱਖਿਓ। ਠੀਕ ਆ ਜੀ। ਚੱਲ ਠੀਕ ਆ ਜੀ, ਚੰਗਾ। ਲੈ ਭੋਲੇ ਨੂੰ ਕਿਹਾ ਦੀ ਆ ਵੀ ਛੇਤੀ ਲੈ ਜਾ ਡਾਕਟਰ ਦੇ, ਇੰਨਾ ਟਾਈਮ ਲਵਾਤਾ, ਘਰੇ ਲੜੀ ਜਾਂਦਾ ਬਹੂ ਨਾਲਾ। ਹਾਂ ਉਹ ਬਾਪੂ। ਹਾਂ ਜਾ ਆਇਆ ਮੈਂ ਮਿਸਤਰੀ ਕੋਲੇ ਤਾਂ। ਅੱਛਾ ਕੀ ਕਹਿੰਦਾ ਫਿਰ? ਹੁਣ ਤਾਂ ਕਈ ਪਿੰਡਾਂ 'ਚ ਗਿਣਿਆ ਤਾਂ ਵੀ ਇੰਨੇ ਪਿੰਡਾਂ 'ਚ ਮੈਂ ਕੋਠੀਆਂ ਪਾਣੀਆਂ ਨੇ, ਕਹਿੰਦਾ 3 ਸਾਲ ਟਾਈਮ ਨਹੀਂ ਹੈਗਾ, 3 ਸਾਲ ਤੋਂ ਬਾਅਦ ਕਹਿੰਦਾ ਕਿਸੇ ਨੂੰ ਹਾਂ ਨਹੀਂ ਕਰਦਾ, ਤੁਹਾਡਾ ਨੰਬਰ ਹੈ। 3 ਸਾਲ ਬਾਅਦ? ਹਾਂ ਬਾਪੂ। ਉਹ 3 ਸਾਲ ਬਾਅਦ ਕੀ ਪਤਾ ਮਰਾਂਗੇ ਕਿ ਜੀਵਾਂਗੇ, ਤੁਸੀਂ ਤਾਂ ਦੋਏ ਮੂਰਖ ਹੋਵੇ, 3 ਸਾਲ ਬਾਅਦ ਆਪਾਂ ਨੇ ਕੀ ਕਰਾਉਣਾ, ਤੂੰ ਐਂ ਕਰਾ ਇਹ ਨਹੀਂ ਲੱਗਦਾ ਕਿਸੇ ਹੋਰ ਪਿੰਡ 'ਚ ਜਾਇਆ, ਹੋਰ ਬਾਰੂ ਮਿਸਤਰੀ ਕੋਲੇ ਜਾਇਆ ਨਾ ਫਿਰ? ਬਾਰੂ ਕੋਲੇ ਜਾਇਆ। ਹਾਂ ਉਹਨੂੰ ਪੁੱਛ ਲਾ। ਚੱਲ ਠੀਕ ਹੈ ਫਿਰ।
ਉਹਨੂੰ ਹਾਂ ਨਾ ਕਰੇ ਕਿਤੇ ਲੰਬਾ ਟਾਈਮ ਦੇ ਦਿਓ ਉਹਨੂੰ ਕਹਿੰਦੇ ਛੇਤੀ ਕਰਦੀ ਥੋੜੀ ਜਿਹੀ ਕੰਦਾ ਠੀਕ ਹੈ ਹਾਂ ਹੋਰ ਨਾਲੇ ਮੈਂ ਮੂਨਕ ਜਾ ਕੇ ਆਉਣਾ ਦੀ ਬਾਪੂ ਓਏ ਹੋਰ ਚੱਲ ਜਾਇਆ ਮੂਨਕ ਵੀ ਜਾਏ ਨੂੰ ਲੈ ਕਹਿੰਦਾ 3 ਸਾਲ ਬਾਅਦ ਟਾਈਮ ਆ ਲੈ ਮੂਰਖ ਨੂੰ ਦੱਸੇ ਵੀ 3 ਸਾਲ ਤੇਰੇ ਛੋਟੀ ਜਿਹੀ ਕੰਧ ਪਿੱਛੇ ਕੌਣ ਖੜੂਗਾ ਮਰੀ ਜਾਂਦੇ ਨੇ ਗੱਲਾਂ ਉਹ ਕਿਵੇਂ ਭੁੱਲਿਆ ਵਧੀਆ ਲੈ ਉੱਧਰ ਤੂੰ ਸੁਣਾ ਕੀ ਹਾਲ ਨੇ ਵਧੀਆ ਕਿੱਧਰੋਂ ਆਇਆ ਲਫਾਫਾ ਜਿਹਾ ਲੈ ਕੇ ਕਿੱਦਾਂ ਯਾਰ ਮੈਂ ਉਹਨਾਂ ਦੀ ਬਰਾਤ ਜਾਊਂਗਾ ਨਸੀਬ ਦੀ ਅੱਛਾ ਆ ਪੈਂਟ ਲੈ ਆਇਆ ਵਿਆਹ ਜਾਏਗਾ ਉਹਨਾਂ ਦੇ ਹਾਂ ਚੱਲਾਂਗੇ ਆਪਾਂ ਮੈਂ ਵੀ ਜਾਊਂਗਾ ਕੋਈ ਨਾ ਬਾਕੀ ਚੱਲਾਂਗੇ ਇੱਕੋ ਗੱਡੀ 'ਚ ਬਹਿ ਕੇ ਚੱਲਾਂਗੇ ਆਪਾਂ ਦੋਵੇਂ ਨਾ ਬਈ ਮੈਂ ਨਹੀਂ ਤੇਰੇ ਨਾਲ ਗੱਡੀ 'ਚ ਬਹਿੰਦਾ ਕਿਉਂ ਪਹਿਲਾਂ ਤੂੰ ਉਹਨਾਂ ਦੇ ਵਿਸਾਖੀ ਕੇ ਵਿਆਹ 'ਚ ਉਲਟੀਆਂ ਕਰੀ ਗਿਆ ਰਾਹ 'ਚ ਆਹੋ ਉਲਟੀ ਜਗ੍ਹਾ ਇੰਦਾ ਕਦੇ ਹੋਰ ਤੂੰ ਭਾਵੇਂ ਜੋ ਪਾਗਲਾ ਵਾਂਗੂ ਤਾਂ ਦਾਰੂ ਪੀਂਦਾ ਹੈ ਹੋਰ ਕਹਿੰਦਾ ਹੋਰ ਦੱਸ ਹਾਂ ਕੁੜਤਾ ਜਾਂ ਮੈਂ ਵਗ ਜਾਵਾਂ ਪੈਂਟ ਕਮੀਜ਼ ਵਗ ਜਾਵਾਂ ਤੂੰ ਆਪ ਦੱਸ ਆਪ ਦੇਖੀ ਮੇਰੇ ਨਾਲ ਸ਼ਰਟ ਤਾਂ ਆਏਗੀ ਮੇਰੇ ਲਈ ਯਾਰ ਵਧੀਆ ਮੈਂ ਤਾਂ ਪੈਂਟ ਲਿਆ ਅੱਛਾ ਪੈਂਟ ਲੈਂਦੀ ਹੈ ਹਾਂ ਚੱਲ ਫਿਰ ਚੱਲਾਂਗੇ ਕੱਲ ਨੂੰ ਕੋਈ ਨਾ ਠੀਕ ਹੈ ਚੰਗਾ ਠੀਕ ਹੈ ਬਾਈ ਕੱਟ ਦੇ ਇਹਨੂੰ ਉੱਚੀ ਕਰ ਦੇ ਮੈਥੋਂ ਨਹੀਂ ਹੁੰਦਾ ਹੈਗਾ ਮੈਂ ਤਾਂ ਰੋਟੀ ਬਣਾਉਣੀ ਆ ਮਾਂ ਪੁੱਤ ਸਾਰਾ ਦਿਨ ਮੇਰੇ ਨਾਲ ਲੜਦੇ ਰਹਿੰਦੇ ਹੋ ਤੁਸੀਂ ਤਾਂ ਮਾਂ ਦੀ ਮੰਨਦੇ ਹੋ ਜਾਂ ਉਹ ਤੋਂ ਕਰਵਾ ਲਓ ਮੈਥੋਂ ਨਹੀਂ ਹੁੰਦਾ ਹੈਗਾ ਹੈ ਮੇਰੇ ਸਾਲਿਆਂ ਦੀ ਮਾਂ ਨੂੰ ਮੈਂ ਕਿਹੜੇ ਹਵਾਈ ਜਹਾਜ਼ 'ਚ ਝੂੰਟੇ ਦਵਾ ਲਿਆ ਸਾਰਾ ਦਿਨ ਤਾਂ ਮਾਂ ਦਾ ਗੋਲਾ ਬਣਿਆ ਰਹਿਣਾ ਮੇਰੀ ਕਿੰਨੀ ਕੁ ਮੰਨਦਾ ਹਾਏ ਹਾਏ ਪਤਾ ਨਹੀਂ ਕੀ ਹੋ ਰਿਹਾ ਲੱਤ ਨੂੰ ਜਾ ਰਹੇ ਦੁੱਖਣੇ ਨਹੀਂ ਹਟਦੀ ਹੈਗੀ ਦਰਦ ਬਣਾ ਹੀ ਹੋਈ ਜਾਂਦਾ ਹੈਗਾ ਮਾਂ ਵੀ ਹਾਂ ਭੁੱਲ ਆ ਗਿਆ ਆ ਗਿਆ ਮੈਂ ਤਾਂ ਨਵੀਂ ਪੈਂਟ ਲਿਆਏਗਾ ਸ਼ਰਟ ਤਾਂ ਮੇਰੇ ਕੋਲ ਹੈਗੀ ਤੀ ਗਵਾਂਢੀਆਂ ਦੇ ਮੁੰਡੇ ਦਾ ਵਿਆਹ ਨਹੀਂ ਹੈਗਾ ਮੈਂ ਕੱਲ ਨੂੰ ਦੀ ਬਰਾਤ ਜਾਊਂਗਾ ਵਿਆਹ ਉਹ ਹੈਗਾ ਗਾ ਇਹ ਪੈਂਟ ਥੋੜੀ ਜੀ ਨੀਵੀਂ ਹੈ ਇਹਨੂੰ ਐ ਮਿਣ ਕੇ 1 ਗਿੱਠ ਉੱਚੀ ਕੱਟ ਦੀ ਅੱਛਾ ਮੈਂ ਕੱਟਾਂ ਹੋਰ ਕੌਣ ਕੱਟੂ ਮਾਂ ਤੇਰੀ ਬਹੂ ਤਾਂ ਕਟਵਾ ਲਾਂ ਜੇ ਮੈਂ ਕੰਮ ਨੂੰ ਕਹਿ ਦੇਣੀ ਆ ਮੈਨੂੰ ਤਾਂ ਜਵਾਬ ਦੇ ਦੇਣਾ ਆਪਦੀ ਬਹੂ ਦੇ ਅੱਗੇ ਪਿੱਛੇ ਲੱਟ ਮੰਗੂ ਘੁੰਮਦਾ ਫਿਰੀ ਜਾਣਾ ਮੈਨੂੰ ਕੀ ਲੋੜ ਆਗੀ ਆ ਉਸ ਨੂੰ ਕਹਦੇ ਕੱਟ ਦੂਗੀ ਮਾਂ ਉਹਦੇ ਲਵੇ ਗਿਆ ਤੀ ਉਹ ਕਹਿੰਦੀ ਆਪਦੀ ਮਾਂ ਦੀ ਮਾਂ ਦਾ ਉਹ ਤੋਂ ਕਟਵਾ ਲੈ ਮੈਨੂੰ ਐਂ ਤਾਂ ਦੱਸ ਵੀ ਉਹਨੂੰ ਕਿਹੜੀ ਪਿਕਨਿਕ ਤੇ ਘੁਮਾ ਲਿਆ ਮੈਂ ਵੀ ਤੈਨੂੰ ਨਹੀਂ ਘੁਮਾ ਕੇ ਲਿਆ ਆ ਸਾਰਾ ਦਿਨ ਤਾਂ ਫਰੀ ਜਾਣਾਗਾ ਜਿੱਧਰ ਕਹਿੰਦੇ ਨੇ ਉਧਰ ਹੀ ਭੱਜ ਲੈਣਾਗਾ ਡਾਕ ਗੱਡੀ ਮੰਗ ਭਾਏ ਨਾ ਪਿੱਛਾ ਮੁੜ ਕੇ ਵੀ ਦੇਖਦਾ ਐਂ ਕਰਕੇ ਚੱਲ ਚੰਗਾ ਮਾਂ ਹਾਂ ਮੈਂ ਤਾਂ ਲੱਤ ਦੁਖਦੀ ਆ ਨਾਲੇ ਜੇ ਗੋਲੀ ਹੈਗੇ ਫੂਕਦੀ ਆ ਕੋਈ ਗੋਲੀ ਦੇ ਦੇ ਹਾਏ ਹਾਏ ਪਤਾ ਨਹੀਂ ਕੀ ਹੋ ਰਿਹਾਗਾ ਚੱਲ ਮਾਂ ਤਾਂ ਜੋ ਜੀ ਹੈਗੀ ਹੈ ਹੈਗੀ ਚੱਲ ਕੱਲ੍ਹ ਨੂੰ ਉਹਨੇ ਬਰਾਤ ਵੀ ਜਾਣਾ ਵਿਚਾਰੇ ਨੇ ਇੰਨੇ ਪਿਆਰ ਨਾਲ ਮੈਨੂੰ ਕਿਹਾ ਵੀ 1 ਗਿੱਠ ਪੈਂਟ ਉੱਚੀ ਕਰ ਦੇ ਮੇਰੀ ਚੱਲ ਕੋਈ ਨਾ ਮੈਂ ਉਹਦੀ ਪੈਂਟ ਉੱਚੀ ਕਰਦੀ ਹੈ ਕੱਲ੍ਹ ਬਰਾਤ ਵੀ ਜਾਣਾ ਜਾਣਾ ਤਾਂ ਮੈਂ ਵੀ ਨਾਲ ਹੀ ਆ ਉਹਦੇ ਹਾਏ ਹਾਏ ਹੁਣ ਲੱਤ ਨੂੰ ਦੱਬੀ ਜਾਂਦੇ ਬੈਠੀ ਐਂ ਕਿਹੜਾ ਹਟ ਜੂਗੀ ਐਂ ਕਰ ਪਹਿਲਾਂ ਤਾਂ ਗੋਲੀ ਲਿਆ ਗੋਲੀ ਲੈ ਕੇ ਫਿਰ ਵੀ ਢਿੱਡੋਂ ਜੰਮਿਆ ਹੋਇਆ ਗਾ ਉਹਨੂੰ ਤਾਂ ਸਰਜੂਗਾ ਬੇ ਲੈ ਕੇ ਉਹਨੂੰ ਮੈਨੂੰ ਥੋੜ੍ਹੀ ਸਰਦਾ ਗਾ ਚੱਲ ਫਿਰ ਉਹਦੀ ਪੈਂਟ ਉੱਚੀ ਕਰੂੰਗੀ ਆ ਕੇ 1 ਗਿੱਠ ਕਹਿ ਕੇ ਗਿਆ ਗਾ ਗਿੱਠ ਕਰ ਦੂੰਗੀ ਆ ਕੇ ਫਿਰ ਮਸ਼ੀਨ ਡਾਉਂਦੀ ਹਾਂ ਪਹਿਲਾਂ ਗੋਲੀ ਲਿਆਵਾਂ ਭੱਜ ਕੇ ਇਹ ਤਾਂ ਲੱਤ ਬਲਾਈ ਦੁਖੀ ਜਾਂਦੀ ਆ
हाय हाय मशीन कड़ा चक्की जाती है यार ओए औरी पे देख ला लफाफा टंगया और नहीं चक्या है गया आई नहीं है गया भी कट के पेंट लल मार दस सौन दस के लिस्सी होंगे तेगी चल मैं मार देने सौन मैं तो सरदा नहीं है उन तो सर जूगा ए सुनदी नहीं उरे आ की हो गया ना मेरे साले ने मैं तेनू आया कहती भी मैं बरात जाऊंगा ए नहीं कहती मैं झोना लान जाऊंगा की करे पर मैं ते मिण के एक गिठ कट्टी है जिन्ने तुसी किया सीगा ना ए गिठ है ए और की है मेरे साले ने देख ला की करे ना जे मेनू ओ बंदा थिया जे ना जिने सब तो पहला ब्याह कराई थी मैं मेरे साले नु बुड़के नाले खा जा आ देख ला मां की करे वे भोले वे भलाई सोना लगदा कच्चा पाके बड़ा बड़ा कच्चा तू ना पहला चक तेरे बापू वाला पाला ना छोटा हुंदा पाली सोना लगदा तीगा ना मां हुन मैं बरात ते कच्चा पाके जाऊंगा वे मेनू आए दस मैं ता भाई एक गिठ कट्टया तीगा मेनू की पता ना पहला बहु मेनू दस नहीं सकी हैगी ना मेरे साले दा खरना तेनू आए नहीं पता ती वे गिठ कट्टी हुई है ए गिठा पहला चल मां दा ता दिमाग नहीं हैगा तू ता पढ़ी लिखी ती तू ता इंची टेप ला के देख ला दीपनो देख ला बापू बौलियां दा टब्बर आ की बनाया नवी पेंट लिया थी भी मैं बरात जाऊंगा हुण आ पाके जावां बरात गलती नाल कच्छा कुछा तो नहीं पा लिया चादरा पाके जाऊंगा पहला मैं नहीं पाउंदा हैगा जे तू पालिया फिर दस तेनू की हुंदा बलाई सोहना लगूगा तेरे चादरा पाया हो कुछ नहीं हुंदा तू छोटा हुंदा तेनू मैं कह के हटी भी छोटा हुंदा तेरे बापू वाला कच्छा पाना हुण जे तेरे बापू वाला कुर्ता चादरा पा लेगा फिर की हुंदा गा मां मैनू तां लगदा तुसी हुण मिठियां गोलियां देण लग रहे हो तुसी ने सारे ने एका कर रख्या दी वे बरात ना बग जे हां जी साडी सारी टीम वल्लों प्यार भरी सत श्री अकाल जी भाई जी जिहड़ी तुसी ने हुणे हुणे साडी वीडियो देखी है किवें लगी शेयर जरूर करियो वीडियो नू कमेंट करके जरूर दस्सियो भाई किहदी एक्टिंग कही जी लगी हां जी बापू जी तुसी वी दस्सो ਬਾਬਾ ਭਾਈ ਦੱਬ ਕੇ ਸ਼ੇਅਰ ਕਰਦਾ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਦਿਓ ਬਾਕੀ ਹੋਰ ਕੁਛ ਨਹੀਂ ਸਾਰਾ ਕੁਛ ਬਾਕੀ ਸਾਰਾ ਠੀਕ ਠੀਕ ਹੈ ਜੀ ਧੰਨਵਾਦ ਸਤਿ ਸ਼੍ਰੀ ਅਕਾਲ ਜੀ